عزیز و دوستو، السلام علیکم. امید ہے کہ حضرت عمر دا واقعہ بھی بیان کیتا گیا اسے، امام حسین علی مقام دا بھی حالات بیان کیتا گیا اسے. حضرت عمر وہ ہستی ہیں جنہاں نو اللہ دے حبیب نے اللہ کو منگ کے لیا سی. میرے آقا فرماندے نے جی میرے بعد کوئی نبی آنا ہوں تو حضرت عمر ہوں. نبی کریم صلی اللہ علیہ وسلم فرمایا، اے عمر، تیرے سائے کو بھی شیطان ڈرتا ہے. ایک مرتبہ میرے آقا امام حسن تے امام حسین علی مقام نو کندھیاں تے جوک کے لے آؤں، اگو حضرت عمر ملے. حضرت عمر فرماندے نے، شہزادیو تھوڑی سواری کیڈی سونی. میرے آقا نے فرمایا، سوار بھی تو بڑے سونے نے. نبی کریم صلی اللہ علیہ وسلم حضرت عمر نو اللہ کو منگ کے لیا. ایک انگریز لکھتا ہے کہ جے حضرت عمر دی حکومت 10 سال ہو رہ جاندی، پوری دنیا وچ کافر روے کوئی نہیں. رات بیس بدل کے گلیاں چ پھردے ہیں، غریباں دے کام آدھے ہیں، بڑیاں فتوحاتاں کیتیاں. جدوں ایران وی فتح ہویا، ان دے وچ حضرت بی بی شہر بانو بھی قید ہو کے آئیاں، جیڑیاں امام حسین علی مقام دے حق وچ آئیاں. اے حضرت عمر نے جوڑا جوڑیا سی. ان دے وچ اگوں سادات چلے، زین العابدین، علی اکبر، علی اصغر، ان دے وچ ہوئے سن. ہوں میں گزارش یہ کراں گا کہ اے لنگر دا کام کی شاہ ہے جیڑا اسی کردے پے، او کی قاری صاحب نے تو اشارہ کر دیتا، جنہ واسطے کردے پے ہیں وہ بے وفا نے. جدوں بندے نو موت آوے گی تے اے کپڑے اتار لمن گے، اے گھٹ کے منہ بھی بنن گے، غسل نہیں دیں دے. غسل کوئی ہور دے وے گا، اے اتے مٹی پاون گے. حضرت شیخ عبد القادر جیلانی محبوب سبحانی رحمت اللہ علیہ، انہاں دا ایک دھوبی جس قبر چ گیا تے فرشتے پوچھن من ربو کا، او ابو عرض کردا ہے میں غوث پاک دا دھوبی. جی او آندے نے من دینوں کا، اگو وہ دھوبی جو آخد ہے میں غوث پاک کا دھوبی ہوں. ان کی نجات ہو گئی. مولوی شیر محمد صاحب شرکپور شریف والے، انہوں کے گھر ایک مائی کام کرتی آئی، بوکھر دینی آئی، بانڈے دھوتی آئی، وہ مر گئی. وہ قبر میں چلی گئی، مولوی شیر محمد صاحب مسیطے وڑن لگے تے فرماندے نے ٹھیک ہے ٹھیک ہے ایو آکھی رکھ، ٹھیک ہے ٹھیک ہے ایو آکھی رکھ. شاگرداں مریداں پوچھے، حضرت تساں دعا نہیں منگی مسیطے وڑن دی، یہ کنوں پیان دے ہو؟ ایو آکھی رکھ، ایو آکھی رکھ.
آپ نے فرمایا ساڈی ایک سادی جی مریدنی ہوندی ہے، ساڈے گھر کام کردی ہے، وہ قبر وچ گئی ہے، فرشتے انہوں پوچھتے پے نے من ربو کا، وہ اگو پی آتی ہے میں مولوی صاحب انہوں دے گھر کام کردی ہے، تو میں انہوں آخیا بھی یہ آخی رکھ۔ دوستو اسی بھی قبر چ کہہ سکاں گے، اسی وقت دے غوث العظم دے گھر مزدوری کردے ہیں، یہ نصیباں نال ملدی۔ کئی بندے بیچارے سارا سال تیار ہوندے رہندے نے، ویلے سے ران کے تے جا نہیں سکتے، کوئی نہ کوئی مجبوری بن جاندی۔ کئی وہ ہوندے نے بھی انہاں سن لیا ہے تے نیت کر لئی، انہاں اللہ دے فضل نہ چلیا جانا ہوں۔ جیڑا بندہ نیت کر کے جانتا ہے نا تو انہوں ضرور ہی اللہ والے کھچ لیں گے۔ اللہ دا عام ولی ان دی شان فرشتیاں تو بہتر ہوتی، تو جیڑا وقت دا مجدد ہوئے، غوث العظم ہوئے، ہر ایک صدی مجدد آ کے دین اسلام پھیلایا۔ ہوں نواز شریف ہٹیا تو حکومت نہیں چلتی آئی جی، وزیر اعظم نواں نہ ہوتا، مڑ نواں بنایا، اگلا مجدد جیسا دنیا تو چلا جاتا ہے تو اللہ کی ذات فوراً اتنے مجدد بھیجتے ہیں۔ اس وقت دے مجدد ساریاں فرقیاں دا فتویٰ ہے، ساڈے تے پیر نے نا، ساریاں فرقیاں دا فتویٰ ہے بھی وقت دے اگر مجدد نے تے پیر سجن سائیں۔ اے ساڈی خوش نصیبی ہے کہ سانوں وہ بلا رہے ہیں، اللہ والے تو فرشتیاں حکم دیون تو فرشتے بھی کام واسطے تیار ہیں، اور یہ جڑے جاندے نے مستری یا مزدور یہ فرشتیاں تو بڑھ کے۔ پیر ہے مذاب فیض کبریا، مذاب سدے نے پرنالے نے، جی مینہ وسے کوٹھے تے تو پانی کتھوں نکلتا ہے؟ پرنالے۔ پیر ہے پرنالا، جدو رحمت کی بارش ہوندی ہے تو اتھوں ملنی۔ پیر ہے میزاب فیض کبریا، پیر ہے راضی تو راضی ہے خدا، پکڑ دامن پیر دا محکم بھرا، مضبوطی نال دامن پکڑ۔ اللہ تبارک تعالیٰ سانو توفیق دے دے سارے، جڑے کوئی بندے کاروباری نے وہ نہیں جا سکتے، وہ کسی غریب فقیر کا کرایہ بھر دیں، وہ بھی شامل ہی ہو جاؤں گے پہلے قافلے میں، وہ انہوں کی شمولیت ہو جاوے گی، انہوں بندہ جو بھیجے اپنی تھان سے، جویں کوئی کسی نو حج کرا دیندا ہے انہوں ثواب نہیں ملتا اج تک، اسی طرح کئی فقیر کام کرتے ہیں انہوں کو کرایہ نہیں ہوتا، وہ کوئی بندے مخیر حضرات انہوں نے کرایہ کی کوشش کریں کہ وہ کرایہ بھر دیتا جائے۔ کئی عورتیں یہو جی آدیاں نے کام کرن والی آدیاں نے، پیران دی محبت والی آدیاں نے، نیک آدیاں نے، لیکن انہوں دا ایو مجبوری ہوندی ہے، انہاں کول
ਕਿਰਾਇਆ ਨਹੀਂ ਹੁੰਦਾ। ਪੀਰ ਮਿੱਠਾ ਰਹਿਮਤੁੱਲਾ ਅਲੈਹ ਦੀ ਇੱਕ ਮੁਰੀਦ ਨਹੀਂ ਆਈ, ਕੁਆਰੀ ਹੁੰਦੀ ਉਹ 11ਵੇਂ 'ਤੇ ਜਾਂਦੀ ਆਈ, ਅਤੇ ਜਦੋਂ ਉਹਦੀ ਸ਼ਾਦੀ ਹੋ ਗਈ ਉਹਦਾ ਖਾਵੰਦ ਜਾਵਣ ਨਹੀਂ ਦਿੰਦਾ, ਉਹਨੂੰ ਮੌਤ ਆ ਗਈ। ਮੌਤ ਆਉਣ ਤੋਂ ਪਹਿਲੇ ਉਹਨੂੰ ਨਜ਼ਰ ਆ ਗਈ ਕਿ ਮੈਂ ਅੱਜ ਮਰ ਜਾਣਾ। ਉਸ ਫਕੀਰਨੀ ਨੇ ਆਪਣੇ ਖਾਵੰਦ ਨੂੰ ਆਖਿਆ, ਮੈਨੂੰ ਤੂੰ ਪੀਰਾਂ ਕੋਲ ਨਾ ਜਾਵਣ ਦਿੰਦਾ, ਅੱਜ ਮੇਰਾ ਪੀਰ ਆਉਂਦਾ ਵੀ ਲਵਣ ਮੈਨੂੰ। ਜਿਹੜਾ ਜ਼ੋਰ ਲੱਗਦਾ ਹੀ ਲਾ ਲੈਂਦਾ। ਕੀ ਵੇਖਦੀ ਹੈ ਕਿ ਮਲਕਲ ਮੌਤ ਦੇ ਨਾਲ ਪੀਰ ਮਿੱਠਾ ਰਹਿਮਤੁੱਲਾ ਅਲੈਹ ਤਕਰੀਰ, ਪੀਰ ਸੋਹਣਾ ਸਾਈਂ ਰਹਿਮਤੁੱਲਾ ਅਲੈਹ ਫਰਮਾਉਂਦੇ ਹਨ, ਜਿਹੜਾ ਅਕੀਦਤ ਨਾਲ ਸੱਚੇ ਦਿਲ ਨਾਲ ਮੁਰੀਦ ਹੋ ਗਿਆ, ਦਿਲ 'ਤੇ ਉਂਗਲ ਰਖਾ ਲਏ, ਇਸ ਫਕੀਰ ਦੀ ਡਿਊਟੀ ਕਿ ਮਰਨ ਦੇ ਵਕਤ ਮੈਂ ਕੋਲ ਹੋਵਾਂਗਾ। ਕਿਹੜੀ ਸਾਡੀ ਖੁਸ਼ ਨਸੀਬੀ ਹੈ, ਸਾਨੂੰ ਖੁਦਾ ਨੇ ਇਹੋ ਜਿਹੇ ਪੀਰ ਦਿੱਤੇ ਨੇ, ਸਾਨੂੰ ਖੁਦਾ ਨੇ ਇਹੋ ਜਿਹੇ ਸ਼ੇਖ ਦਿੱਤੇ ਨੇ, ਉਹਨਾਂ ਦੇ ਕੰਮ 'ਤੇ ਜਾਣਾ ਹੈ। ਕਈ ਮੁਰੀਦ ਤਾਂ ਸਾਲ ਪੂਰਾ ਹੀ ਆਉਂਦੇ ਰਹਿੰਦੇ ਨੇ। ਐਤਕੀ ਜੀ ਸਾਡਾ ਨਾਮ ਪਹਿਲੇ ਕਾਫਲੇ 'ਚ ਲਿਖਿਆ, ਮੈਨੂੰ ਭੁੱਲ ਜਾਂਦਾ ਹੈ। ਉਹ ਮੁੜਾਪੇ ਆਣ ਕੇ ਆਉਂਦੇ ਨੇ ਵੀ ਨਾਂ ਲਿਖ। ਇੱਕ ਮੇਰੇ ਪਿੰਡ ਦਾ ਬੰਦਾ, ਉਸ ਮੈਨੂੰ ਖਿਲਾਫਤ ਬੋਲਾਈ, ਉਹਨੂੰ ਮੈਂ ਪੁਰਸ ਵਾਸਤੇ ਤਿਆਰ ਕੀਤਾ, ਆਉਂਦਾ ਰਿਹਾ ਮੈਂ ਜਾਵਾਂਗਾ ਜਾਵਾਂਗਾ। ਜਿਸ ਵੇਲੇ ਉਰਸ ਦੇ ਨੇੜੇ ਸਵੇਰੇ ਜਾਣਾ ਅਤੇ ਰਾਤੀ ਮੈਨੂੰ ਆਉਂਦਾ ਵੀ ਮੇਰੀ ਤਾਂ ਰੌਣੀ ਬੱਤਰ ਹੈ। ਇਸ ਮੌਸਮ ਵਿੱਚ ਹੀ ਤਕਰੀਬਨ ਜਾਂਦੇ ਹਾਂ ਅਸੀਂ, ਰੌਣੀ ਬੱਤਰ ਹੈ। ਮੈਂ ਫਿਰ ਚਲਾ ਗਿਆ, ਉਹਨੂੰ ਮਗਰੂ ਪੁਲਿਸ ਆਈ ਅਤੇ ਪਕੜ ਕੇ ਲੈ ਗਏ। ਮੈਂ ਕੋਈ 10-15 ਦਿਨ ਰਹਿ ਕੇ ਆਇਆ ਦਰਬਾਰ 'ਤੇ, ਆਉਣ ਕੇ ਉਹਦਾ ਪਤਾ ਕੀਤਾ, ਉਹਨਾਂ ਦੇ ਪੁਲਿਸ ਲੈ ਗਈ। ਮੈਂ ਉਹਦਾ ਪਤਾ ਕਰਨ ਗਿਆ, ਥਾਣੇਦਾਰ ਕੋਲੋਂ ਪੁੱਛਿਆ ਵੀ ਇਸ ਨਾਂ ਦਾ ਬੰਦਾ ਹੈ, ਆਖੇ ਹੈ, ਉਹਨੂੰ ਕਿਸ ਵਿੱਚ ਆਉਂਦਾ ਹੈ, ਆਖੇ ਤੁਸੀਂ ਲਿਜਾਣਾ ਤਾਂ ਲੈ ਜਾਓ। ਕੋਈ ਜੁਰਮ ਨਹੀਂ ਕੋਈ ਨਾ। ਮੈਂ ਉਹਨੂੰ ਪੁੱਛਿਆ ਰੌਣੀ ਬਿਜੀ ਗਈ, ਆਉਂਦਾ ਉਸ ਸਿਰ 'ਤੇ ਆਉਂਦਾ ਤਾਂ ਪੁਲਿਸ ਮੈਨੂੰ ਲੈ ਕੇ ਆ ਗਈ। ਇੰਝ ਬੰਦਾ ਬਰਦਾਸ਼ਤ ਕਰ ਜਾਂਦਾ, ਜੇ ਸਿਹਤ ਠੀਕ ਨਾ ਹੋਵੇ ਤਾਂ ਬਰਦਾਸ਼ਤ ਕਰ ਜਾਂਦਾ। ਇੱਕ ਫਕੀਰ ਆ, ਉਹ ਪਾੜੂ ਬਾਹਰਲੇ ਮੁਲਕ ਰਿਹਾ, ਮੁੜ ਇੱਥੇ ਆ ਕੇ ਫਿਰ ਵੀ ਕਾਰੋਬਾਰ 'ਚ ਫਸ ਗਿਆ। ਬੰਦਾ ਸਮਝਦਾ ਨਹੀਂ ਕਿ ਜੇ ਕਰਨ 'ਤੇ ਹੋਵੇ ਆਈ ਤਾਂ ਹੁਣ ਨੂੰ ਕਿਹੜਾ ਮਜ਼ਦੂਰ ਹੈ ਜਿਹੜਾ ਗਰੀਬ ਰਹਿੰਦਾ। ਅਸੀਂ ਸਾਰੇ ਚਾਹੁੰਦੇ ਹਾਂ ਕਿ ਰਾਤੋ ਰਾਤ ਸੋਨੇ ਦੇ ਮਹਿਲ ਬਣ ਜਾਣ, ਬਣਦੇ ਤਾਂ ਨਹੀਂ। ਕੋਸ਼ਿਸ਼ ਤਾਂ ਸਾਡੀ ਪੂਰੀ ਹੁੰਦੀ ਬਈ, ਇਹ ਚੀਜ਼ਾਂ ਅੱਲਾ ਦੇ ਅਖਤਿਆਰ ਨੇ, ਜੇ ਅੱਲਾ ਚਾਹਵੇਗਾ ਤਾਂ ਕੁਝ ਹੋਵੇਗਾ ਨਹੀਂ। ਅਤੇ ਅੱਲਾ ਦੀ ਜ਼ਾਤ ਫਰਮਾਉਂਦੇ ਨੇ ਰੋਜ਼ੀ ਮੇਰੇ ਕੋਲ ਹੈ। ਬਜ਼ੁਰਗ ਫਰਮਾਉਂਦੇ ਨੇ ਕਿ ਕਾਰੋਬਾਰ ਨੂੰ ਰਾਜ਼ਕ ਨਾ ਸਮਝੋ, ਸੁਨਤ ਸਮਝ ਕੇ ਕਰੋ। ਸੁਨਤ ਸਮਝ ਕੇ ਕਰੋਗੇ ਤਾਂ ਸਵਾਬ ਵੀ ਹੋਵੇਗਾ ਅਤੇ ਬਰਕਤ ਵੀ ਹੋਵੇਗੀ। ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਪੈਸੇ ਵੀ ਲੱਗਦੇ ਨੇ, ਉਹ ਜਿਸ ਉਦੋਂ ਆ ਗਿਆ ਨਾ, ਫਿਰ ਮੈਂ ਉਹਨੂੰ ਆਖਣਾ ਕਰਨਾ ਹੁਣ ਤਾਂ ਹੀ ਸਾਰੀ ਉਮਰ ਤਾਂ ਤੂੰ ਉੱਧਰ ਗੁਜ਼ਾਰ ਆਇਆ, ਹੁਣ ਮੇਰੇ ਨਾਲ ਜਲਸਿਆਂ 'ਚ ਰਿਹਾ ਕਰ,
ਅੱਬੂ ਹੱਸ ਕੇ ਆਉਂਦਾ ਜੀ ਕੋਈ ਮੇਰੇ ਨੇੜੇ ਇੱਥੇ ਜਲਸਾ ਹੋਵੇ ਨਾ ਉਹ ਦੱਸਿਆ ਕਰੋ। ਮੁੜ ਮੈਂ ਉਸ ਇਲਾਕੇ 'ਚ ਗਿਆ, ਉਹਦਾ ਬਾਈ ਮੈਨੂੰ ਮਿਲਿਆ, ਆਉਂਦਾ ਹਜ਼ਰਤ ਸਾਹਿਬ ਬੜੇ ਅਫਸੋਸ ਦੀ ਗੱਲ ਹੈ। ਮੈਂ ਕਿਹਾ ਜੀ ਕੀ ਹੋਇਆ? ਆਪਣੇ ਬਾਈ ਦਾ ਨਾਂ ਲਿਓ, ਉਹ ਬਿਮਾਰ ਹੈ ਅਤੇ ਤੁਸੀਂ ਪੁੱਛਣ ਹੀ ਨਹੀਂ ਆਇਆ। ਮੈਂ ਕਿਹਾ ਮੈਨੂੰ ਪਤਾ ਕੋਈ ਨਹੀਂ ਆ, ਮੈਂ ਹੁਣ ਪੁੱਛ ਲੈਂਦਾ। ਆਖਿਆ ਉਹ ਬੜਾ ਬਿਮਾਰ ਹੈ, ਪਤਾ ਕਰ ਲਓ। ਜੇ ਮੈਂ ਘਰ ਗਿਆ ਨਾ ਉਹਨਾਂ ਦੇ ਮਾਂ ਦੇ ਪਤਾ ਨਹੀਂ ਪੱਟ ਅਤੇ ਸਿਹਰਾ ਸੁਸ ਜਾਂ ਉਂਝ ਥੱਲੇ ਸਿਹਰਾ, ਮਾਂ ਸਿਰਾਣੇ ਬੈਠੀ ਹੈ। ਇਹ ਗੱਲ ਮੈਂ ਕੰਨਾਂ ਨਾਲ ਸੁਣੀ ਹੈ। ਅੰਮੀ ਹਜ਼ਰਤ ਸਾਹਿਬ ਮੈਨੂੰ ਫਰਮਾਉਂਦੇ ਹੁੰਦੇ ਹਨ ਵੀ ਜਲਸਿਆਂ 'ਤੇ ਆਇਆ ਕਰ, ਅਤੇ ਮੈਂ ਕੁਆਂ ਦਾ ਆਉਂਦਾ ਟਾਈਮ ਕੋਈ ਨਹੀਂ। ਹੁਣ ਤਾਂ ਟਾਈਮ ਵੀ ਲੱਗਦਾ ਪਿਆ ਅਤੇ ਪੈਸੇ ਵੀ ਲੱਗਦੇ ਪਏ ਨੇ। ਬਿਮਾਰ ਜਿਸੇ ਬੰਦਾ ਹੋ ਜਾਵੇ ਕੀ ਕਰੇਗਾ? ਜਿਸ ਮਾਲਕ ਨੇ ਤੰਦਰੁਸਤੀ ਦਿੱਤੀ ਉਹਦਾ ਸ਼ੁਕਰੀਆ ਇਹ ਹੈ। ਆ ਗੁਜਰਾਤ ਵਿੱਚੋਂ ਨਵੇਂ ਫਕੀਰ ਨੇ, ਮਿਸਤਰੀ ਨੇ, ਉਹ ਗਰੁੱਪ ਹੀ ਮਿਸਤਰੀਆਂ ਦਾ, ਉਹ ਐਡੇ ਚਾਅ ਨਾਲ ਆਏ ਨੇ। ਮੈਂ ਉਹਨਾਂ ਨੂੰ ਆਖਿਆ ਵੀ ਤੁਸੀਂ ਉਹ ਮੇਰੇ ਹਿੱਸੇ ਜਾਗ ਹੈ, ਮੁਹੱਬਤ ਵਾਲੇ ਬੰਦੇ ਨੇ। ਇੱਕ ਵਾਰੀ ਹਜ਼ੂਰ ਸਾਨੂੰ ਕੰਮ ਦੱਸ ਕੇ ਅਤੇ ਕੋਈ ਅੱਠਾਂ ਘਾਂਵਿਆਂ ਦਾ ਕੰਮ ਆ, ਪੰਜਾਬ ਵਿੱਚ ਜਲਸੇ ਆਣ, ਫਕੀਰਾਂ ਆਖਿਆ ਯਾਰ ਕੰਮ ਕਰਕੇ ਅਤੇ ਜਲਸੇ ਜਾਣਾ। ਮੁਲਤਾਨ ਜਿਹੜੇ ਦਾ ਜਲਸਾ ਨਾ ਅਸੀਂ ਕੰਮ ਖਤਮ ਕਰਕੇ ਅਤੇ ਉੱਥੇ ਆ ਗਏ। ਮੈਂ ਸਟੇਜ 'ਤੇ ਬੈਠਾ, ਹਜ਼ੂਰ ਮੇਰੇ ਨੂੰ ਵੇਖਣ ਵੀ ਪਤਾ ਨਹੀਂ ਵਿੱਚੇ ਛੱਡ ਆਇਆ। ਮੈਨੂੰ ਪੁੱਛਦੇ ਨੇ ਉਹ ਕੰਮ ਕਾ ਕਿਆ ਹੋਊ? ਮੈਂ ਕਿਹਾ ਜੀ ਉਹ ਕਰ ਰਹੇ ਸਾਰਾ ਕਰ ਦੀ। ਮੈਂ ਕਿਹਾ ਜਿਹੜਾ ਦੁਸ਼ ਦੱਸ ਆਇਆ ਉਹ ਸਾਰਾ ਕਰ ਦਿੱਤਾ। ਹਜ਼ੂਰ ਫਰਮਾਉਂਦੇ ਨੇ ਹਾਂਜੀ ਅੱਗੇ ਹੋ। ਮੈਂ ਅੱਗੇ ਹੋਇਆ, ਹਜ਼ੂਰ ਫਰਮਾਉਂਦੇ ਨੇ ਇਸ ਸਵਾਬ ਮੈਂ ਥੋੜ੍ਹਾ ਸਾ ਹਿੱਸਾ ਮੇਰਾ ਵੀ ਡਾਲ ਲਿਆ। ਕਿਹੜਾ ਸਵਾਬ ਹੈ ਲੰਗਰ ਦੇ ਕੰਮ ਦਾ? ਅੱਲਾਹ ਤਾਲਾ ਫਰਮਾਉਂਦੇ ਨੇ ਵਲਾ ਜ਼ਿਕਰੁੱਲਾਹ ਅਕਬਰ, ਜ਼ਿਕਰ ਸਭ ਤੋਂ ਵੱਡੀ ਇਬਾਦਤ ਹੈ। ਲੇਕਿਨ ਬਜ਼ੁਰਗ ਫਰਮਾਉਂਦੇ ਨੇ ਜ਼ਿਕਰ ਨਾਲੋਂ ਵੱਡੀ ਇਬਾਦਤ ਹੈ ਪੀਰ ਦੀ ਸੋਹਬਤ। ਪੀਰ ਦੀ ਸੋਹਬਤ 'ਚ ਪਵੋ ਨਾ ਤਾਂ ਜ਼ਿਕਰ ਵੀ ਨਾ ਕਰੋ, ਉੱਧਰ ਮਤਵੱਜੋ ਰਹੋ, ਉਹਦੇ ਕਲਬ ਨਾਲ ਕਲਬ ਜੋੜੋ ਤਾਂ ਕਿ ਉਹ ਫੈਜ਼ ਤੁਹਾਡੇ 'ਚ ਮੁੰਤਕਿਲ। ਜ਼ਿਕਰ ਨਾਲੋਂ ਪੀਰ ਦੀ ਸੋਹਬਤ ਦਾ ਸਵਾਬ ਜ਼ਿਆਦਾ, ਅਤੇ ਪੀਰ ਦੀ ਸੋਹਬਤ ਨਾਲ ਲੰਗਰ ਦੇ ਕੰਮ ਦਾ ਸਵਾਬ ਜ਼ਿਆਦਾ। ਜਿਸ ਵੇਲੇ ਮੁਰਾਕਬਾ ਹੋਣ ਲੱਗਦਾ ਅਤੇ ਫਕੀਰ ਉੱਠ ਕੇ ਅਤੇ ਕੰਮ ਨੂੰ ਜਾਂਦੇ ਨੇ, ਹਜ਼ੂਰ ਵਹਿੰਦੇ ਹੁੰਦੇ, ਫਿਰ ਹਜ਼ੂਰ ਸਲਾਨਾ ਉਰਸ 'ਤੇ ਤਕਰੀਰ 'ਚ ਫਰਮਾਇਆ ਉਹਨੂੰ ਕੋਈ ਗਰਜ਼ ਨਹੀਂ ਹੈ ਮੁਸਾਫੇ ਕੀ, ਉਹਨੂੰ ਕੋਈ ਗਰਜ਼ ਨਹੀਂ ਹੈ ਕਿਸੀ, ਬਸ ਉਹ ਕਾਮ ਕਰਤੇ ਹੈ, ਕਾਮ ਕਰਨੇ ਕੇ ਲੀਏ ਆਤੇ ਹੈਂ। ਉਹਨਾਂ ਤਾਰੀਫ ਕੀਤੀ ਹੈ ਔਰ ਇਹ ਕਰਨ ਵਾਲੀ ਜਮਾਤ ਨੂੰ ਉਹਨਾਂ ਆਪਣੀ ਜਮਾਤ ਸਮਝਿਆ। ਦੋਸਤੋ ਜਿਨ੍ਹਾਂ ਕੋਲ ਪੈਸੇ ਹੋਵਣ ਉਹ ਜਮ੍ਹਾਂ ਕਰਾ ਛੱਡੋ, ਨਹੀਂ ਹੋਵਣ ਤਾਂ ਕੰਮ ਅਜ਼ ਕੰਮ ਨਾ ਤਾਂ ਲਿਖਾ ਛੱਡਿਆ ਕਰੋ। ਕੀ ਡਰਨਾ ਬਸ ਟਾਈਮ ਨਾ ਲੱਗੇ, ਟਾਈਮ ਨਾ ਲੱਗਾ ਤਾਂ ਕੋਈ ਤੈਨੂੰ ਜੁਰਮਾਨਾ ਕਰਨਾ? ਤੇਰੀ ਨੀਅਤ ਹੋਵੇ ਖੁਦਾ ਤੌਫੀਕ ਦੇ ਛੱਡੇਗਾ। ਨਾ ਲਿਖਾ ਕੇ ਫਿਰ ਉਹ ਪਤਾ ਕੀ ਹੁੰਦਾ, ਜਿਹੜੇ ਪੈਸੇ ਜਮ੍ਹਾਂ ਕਰਾਉਂਦੇ ਨੇ ਉਹ ਸਾਨੂੰ ਪਤਾ ਹੁੰਦਾ ਵੀ 100 ਬੰਦਾ ਹੈ, ਅਸੀਂ 100 ਦੀਆਂ ਟਿਕਟਾਂ ਲੈਂਦੇ ਹਾਂ
ਇਹ ਉੱਥੇ ਕੋਈ 200 ਆ ਜਾਂਦਾ, ਫਿਰ ਉਹ ਫਕੀਰ ਨਾਲ ਨਿਭਾ ਲੈਂਦੇ ਨੇ, ਪਰ ਫਿਰ ਔਖੇ ਤਾਂ ਹੁੰਦੇ ਨੇ, ਪੈਸੇ ਇਹਨਾਂ ਵੀ ਉਤਨੇ ਹੀ ਭਰਨੇ ਨੇ ਜਿੰਨਾ ਉਹ ਪਹਿਲੇ ਭਰੇ ਆ, ਉਹਨਾਂ ਵੀ ਉਤਨੇ ਭਰਨੇ ਨੇ। ਲੇਕਿਨ ਨਾ ਲਿਖਿਆ ਹੋਵੇ ਬੰਦਾ ਉਸ ਹਿਸਾਬ ਨਾਲ ਸੀਟਾਂ ਬੁੱਕ ਕਰਾ ਲੈਂਦਾ। ਪੁਰਾਣੇ ਫਕੀਰ ਜਿਹੜੇ ਨੇ ਉਹ ਤਾਂ ਅੱਲਾਹ ਦਾ ਫਜ਼ਲ ਲੈ ਕੇ ਸਾਨੂੰ ਉਹਨਾਂ 'ਤੇ ਮਾਣ ਹੈ, ਅਸੀਂ ਬਗੈਰ ਪੁੱਛੇ ਦੇ ਵੀ ਨਾਂ ਲਿਖ ਲਵੀਏ ਨਾ, ਫਿਰ ਵੀ ਅਸੀਂ ਉਹਨਾਂ ਦੇ ਕੰਨਾਂ ਤੋਂ ਕੱਢਣੇ ਹੁੰਦੇ ਹਾਂ, ਹੋ ਜਾਓ ਤਕੜੇ, ਜਿਹੜਾ ਜ਼ੋਰ ਲੱਗਦਾ ਲਾ ਲਓ ਅਸੀਂ ਲਿਜਾਣੇ ਨੇ। ਹੋਰ ਵੀ ਨੁਸਖਾ ਮੇਰੇ ਕੋਲ ਹੈ ਜੋ ਆਪ ਕਰਨ ਨਾ ਕੈੜ ਬੈੜ, ਮੈਂ ਫਿਰ ਉਹਨਾਂ ਦੇ ਵਜ਼ੀਰ ਆਜ਼ਮ ਨੂੰ ਆਖ ਦਿੰਦਾ। ਉਮੀਦ ਸਮਝ ਗਏ ਉਸ ਵਜ਼ੀਰ ਆਜ਼ਮ ਕਿਹੜਾ ਹੁੰਦਾ, ਉਹਨਾਂ ਦੀਆਂ ਮੈਂ ਬੀਵੀਆਂ ਨੂੰ ਆਖ ਦਿੰਦਾ, ਉਹ ਫਿਰ ਬੀਵੀਆਂ ਤਿਆਰ ਕਰ ਦਿੰਦੀਆਂ, ਆਹ ਲੈ ਜਾਓ ਜੀ, ਇਹ ਹੁਣ ਅੱਲਾਹ ਦੇ ਸਪੁਰਦ ਦੇ ਤੁਹਾਡੇ ਸਾਹ। ਕਿਹੜੀਆਂ ਬਾਗਾਂ ਵਾਲੀਆਂ ਨੇ ਉਹ ਔਰਤਾਂ, ਰੁਕਾਵਟ ਨਹੀਂ ਬਣਦੀਆਂ ਆਪਣੇ ਖਾਨਦਾਨ ਨੂੰ ਤਿਆਰ ਕਰਦੀਆਂ ਨੇ। ਇਹ ਤਾਂ ਉਹ ਜ਼ਮਾਨਾ ਯਾਦ ਆ ਜਾਂਦਾ ਜਦੋਂ ਮੇਰੇ ਆਕਾ ਨੇ ਫਰਮਾਇਆ ਵੀ ਸਾਰੇ ਬੰਦੇ ਮਸੀਤੇ ਆਓ, ਮਸਜਿਦ ਨਬਵੀ ਵਿੱਚ ਬੰਦੇ ਚੁਣਨੇ ਨੇ। ਸਾਰੇ ਆਏ ਅਤੇ ਇੱਕ ਮਾਈ ਵੀ ਆਪਣਾ ਨਿੱਕਾ ਜਿਹਾ ਬੱਚਾ ਲੈ ਕੇ ਚਲੀ ਗਈ। ਸੁਹਾਬਾ ਕਰਾਮ ਨੇ ਪੁੱਛਿਆ, ਮਾਈ ਤੂੰ ਕੀ ਬੱਚੇ ਲੈ ਕੇ ਆ ਗਈ, ਅਸੀਂ ਇਹਨੂੰ ਉੱਥੇ ਖਿਲਾਵਾਂਗੇ, ਅਸੀਂ ਜਹਾਜ਼ 'ਤੇ ਜਾਂਦੇ ਪਏ। ਉਸ ਆਖਿਆ, ਇਹ ਮੈਨੂੰ ਪਤਾ ਹੈ ਜਹਾਜ਼ 'ਤੇ ਜਾਂਦੇ ਪਏ ਹੋ, ਇਹ ਲੜਨ ਜੋਗਾ ਕੋਈ ਨਹੀਂ, ਇਹ ਤਲਵਾਰ ਪਕੜਨ ਜੋਗਾ ਕੋਈ ਨਹੀਂ, ਪਰ ਤੁਹਾਡੇ ਕੋਲ ਢਾਲਾਂ ਤਾਂ ਘੱਟ ਨੇ ਨਾ। ਜਦੋਂ ਕਿਸੇ 'ਤੇ ਵਾਰ ਹੋਵੇ ਦੁਸ਼ਮਣ ਦਾ, ਮੇਰੇ ਇਸ ਬੱਚੇ ਨੂੰ ਅੱਗੇ ਕਰ ਦਿਓ, ਇੱਕ ਵਾਰ ਤਾਂ ਡੱਕੇਗਾ ਨਾ। ਜਦੋਂ ਇਹ ਜਜ਼ਬਾ ਔਰਤਾਂ 'ਚ ਹਾ, ਉਦੋਂ ਹਰ ਪਾਸੇ ਫਤਿਹ ਹੁੰਦੀ ਹੈ। ਅਤੇ ਦੋਸਤੋ, ਸਾਨੂੰ ਖੁਦਾ ਨੇ ਉਹੀ ਜਮਾਤ ਦੇ ਛੱਡੀ, ਆਪਣੇ ਘਰਦਿਆਂ ਦੀ ਤਰਬੀਅਤ ਕੀਤੀ ਕਰੋ, ਆਪਣੀਆਂ ਬੱਚੀਆਂ ਦੀ ਤਰਬੀਅਤ ਕਰੋ, ਆਪਣੀਆਂ ਨੂੰਹਾਂ ਦੀ ਤਰਬੀਅਤ ਕਰੋ। ਉੱਥੇ ਹਜ਼ੂਰ ਇਹੋ ਨਹੀਂ ਫਰਮਾਉਂਦੇ ਰਹਿੰਦੇ, ਜੇ ਘਰ ਵਿੱਚ ਹੀ ਤਰਬੀਅਤ ਨਾ ਹੋਵੇ ਤਾਂ ਅਗਾਂਹ ਤੂੰ ਮੁਬੱਲਗ ਕਿਸ ਚੀਜ਼ ਦਾ। ਘਰ ਦੇ ਵਿੱਚ ਸ਼ੁਰੂ ਹੋ, ਉਹਨਾਂ ਨੂੰ ਉਹ ਸ਼ੌਕ ਇੰਜ ਦਿਲਾ ਛੱਡੋ ਕਿ ਉਹ ਰੁਕਾਵਟ ਨਾ ਬਣਨ, ਤੇਰਾ ਸਾਥ ਦੇਣ। ਐਸਾ ਵਕਤ ਆ ਜਾਵੇ ਤਹੱਜਦ 'ਤੇ ਤੈਨੂੰ ਖੁਦ ਉਠਾਵੇ ਕਰੇ ਤੇਰੀ ਬੀਵੀ, ਇਸ ਪਾਸੇ ਲਾਇਆ ਤੁਹਾਨੂੰ ਧੋਇਆ, ਮੁੜ ਅੱਗੇ ਨਿਕਲ ਗਏ। ਔਰਤ ਰਕੀਕੁਲ ਕਲਬ ਹੁੰਦੀ ਹੈ, ਇਹ ਜਿਹੜੀ ਮਹਿਫਲ ਜਾਵੇ ਨਾ ਇਹ ਅੱਗੇ ਨਿਕਲ ਜਾਂਦੀ, ਬੁਰੀ ਸੋਭਤ 'ਚ ਪਵੇਗੀ ਅਤੇ ਤੁਹਾਡੇ ਨਾਲ ਪਹਿਲੇ ਬੁਰੀ ਬਣ ਜਾਵੇ, ਚੰਗੀ ਸੋਭਤ 'ਚ ਪਵੇਗੀ ਪਹਿਲੇ ਚੰਗੀ ਬਣ ਜਾਵੇ। ਕਿੱਦਾਂ ਹੀ ਮੁਕਾਣੇ ਜਾਂਦੇ ਉਹ ਨਾ ਬੀਵੀਆਂ ਨੂੰ ਨਾਲ ਲੈ ਕੇ, ਵੇਖਿਆ ਕਰੋ, ਇਹ ਰਾਹ 'ਚ ਰੋਣ ਲੱਗ ਪਾਉਂਦੀਆਂ ਨੇ, ਦਿਲ ਇਹਨਾਂ ਦਾ ਨਰਮ ਹੁੰਦਾ। ਅਤੇ ਜਦੋਂ ਇਹ ਚੰਗੀ ਮਹਿਫਲ ਜਾਵਣਗੀਆਂ, ਇਹ ਚੰਗੀਆਂ ਵੀ ਪਹਿਲੇ ਬਣ ਜਾਵਣਗੀਆਂ। ਕਈ ਬੰਦੇ ਇਹ ਜਾਂਦੇ ਨੇ ਉੱਥੇ ਵੀ ਪਰ ਹੁਸੈਨ ਸ਼ਰੀਫ ਹੀ ਝੂਹ ਲਵਾਂਗੇ। ਮੈਂ ਬਜ਼ੁਰਗਾਂ ਦੇ ਮੰਨਾਂ ਨਾਲ, ਮੈਂ ਬਜ਼ੁਰਗਾਂ ਦਾ ਕਹਿਣ ਹਾਂ। ਇਮਾਮ ਗਜ਼ਾਲੀ ਰਹਿਮਤੁੱਲਾਹ ਅਲੈਹ ਫਰਮਾਉਂਦੇ ਨੇ, ਇੱਕ ਦਫ਼ਾ ਕੁਛ ਬੰਦੇ ਜਹਾਦ 'ਤੇ ਜਾ ਰਹੇ ਅਤੇ ਦੋ ਬੰਦਿਆਂ ਨੇ ਇਹ ਗੱਲ ਕੀਤੀ ਆਪਸ ਅੰਦਰ ਕਿ ਨਾਲੇ ਉਦੋਂ ਕਾਠੀਆਂ ਖਰੀਦੀ ਲਿਆਵਾਂਗੇ, ਗੋੜਿਆਂ ਦੇ ਜ਼ੀਨਾ, ਉਹਨੂੰ ਬੇੜੀ ਦੇ ਵਿੱਚ ਰਾਹ 'ਚ ਅੱਖ ਲੱਗ ਗਈ ਉਸ
ਉਨ ਉਸ ਬੰਦੇ ਨੂੰ। ਫਰਿਸ਼ਤੇ ਇਨਸਾਨੀ ਸ਼ਕਲ 'ਚ ਆਏ ਨੇ, ਲਿਖਦੇ ਬੰਦੇ ਨੇ। ਕਿਸੇ ਬੰਦੇ ਪੁੱਛਿਆ, ਇਹ ਖਾਬ ਵੇਖਦਾ ਪਿਆ ਵੀ ਕੀ ਲਿਖਦੇ ਬੰਦੇ? ਉਹਨਾਂ ਫਰਿਸ਼ਤਿਆਂ ਆਖਿਆ, ਮੁਜਾਹਿਦਾਂ ਦੇ ਨਾਂ ਲਿਖਦੇ ਬੰਦੇ, ਇਹਨਾਂ ਦਾ ਤੁਸਾਂ ਨਹੀਂ ਲਿਖਿਆ। ਉਹ ਫਰਿਸ਼ਤੇ ਅਗੂਆਂ ਦੇ ਨੇ, ਇਹ ਤਾਂ ਤਾਜਰ ਨੇ, ਇਹ ਜਹਾਦ 'ਤੇ ਨਹੀਂ ਜਾਂਦੇ। ਇੱਥੋਂ ਇਸ ਹਿਸਾਬ ਨਾਲ ਗਏ ਕਰੋ, ਅਸੀਂ ਸੱਜਣ ਸਾਈਂ ਕੋਲ ਜਾਂਦੇ ਪਏ। ਮੁੜ ਦੁਨੀਆ ਦੇ ਕੰਮ ਮੁੱਕਦੇ ਤਾਂ ਨਹੀਂ ਹੁੰਦੇ, ਉਹ ਕਰਦੇ ਰਹੋ, ਫਿਰ ਵੇਖਿਆ ਜੇ ਬਰਕਤ ਕਿਵੇਂ ਪਾਉਂਦੀ। ਉਹ ਸਾਲ ਪੂਰਾ ਦਿਹਾੜੀਆਂ ਕਰਨਾ ਹੈ ਅਤੇ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਲੈਣਾ ਹੈ, ਪੂਰੀ ਫਿਰ ਵੀ ਨਹੀਂ ਪਾਉਂਦੀ। ਅਤੇ ਜੇ ਇੱਕ ਹਫ਼ਤਾ ਖੁਦਾ ਦੇ ਨਾਲ ਸੌਦਾ ਕਰ, ਉਹ ਘਰ ਜ਼ਰੂਰਤ ਤੈਨੂੰ ਨਾ ਪਾਵੇ, ਕਿੱਡਾ ਖੁਸ਼ ਨਸੀਬ ਹੋਵੇਗਾ। ਇਸ ਵਾਸਤੇ ਦੋਸਤੋ, ਜਿਨ੍ਹਾਂ ਦੇ ਕੋਲ ਪੈਸੇ ਹੋਵਣ, ਇਹਨਾਂ ਦੱਸਿਆ ਕੋਈ ਨਹੀਂ ਬਈ ਕੀ ਕਿਰਾਇਆ, ਉਹ ਕਿਰਾਇਆ ਪੁੱਛ ਕੇ ਇਹ ਤੁਹਾਨੂੰ ਦੱਸਣਗੇ। ਨਾਂ ਲਿਖਾ ਛੱਡੋ ਅਤੇ ਮੁੜ ਸਾਨੂੰ ਜੋ ਕੋਈ ਡੱਬੇ ਡੁੱਬੇ ਇੱਕ ਦੋ ਕਰਨੇ ਪਵਣ ਨਾ, ਆਪਣੇ ਡੱਬੇ ਹੋ ਜਾਵਣ ਤਾਂ ਉਹ ਆਸਾਨੀ ਹੁੰਦੀ। ਵਿੱਚ ਕੋਈ ਸਿਗਰਟਾਂ ਪੀਵਣ ਵਾਲਾ ਨਹੀਂ ਬਵੇਗਾ, ਕੋਈ ਗੈਰ ਬੰਦਾ ਨਹੀਂ ਬਵੇਗਾ। ਇਸ ਵਾਸਤੇ ਬੁਕਿੰਗ ਜਿਹੜੀ ਹੈ ਨਾ, ਉਹ ਮੁੜ ਲਾਜ਼ਮੀ ਹੈ। ਅੱਲਾ ਦੀ ਜ਼ਾਤ ਸਾਨੂੰ ਆਪਣੇ ਪੀਰ ਕੋਲ ਜਾਵਣ ਦੀ ਤੌਫੀਕ ਦੇਵੇ ਅਤੇ ਉੱਥੇ ਅਦਬ ਕਰਨ ਦੀ ਵੀ ਤੌਫੀਕ ਦੇਵੇ ਅਤੇ ਆਪਣੇ ਪੀਰ ਨੂੰ, ਜਿਵੇਂ ਸਾਡਾ ਪੀਰ ਰਾਜ਼ੀ ਹੋਵੇ ਨਾ, ਯਾ ਅੱਲਾ ਸਾਨੂੰ ਉਂਝ ਦੇ ਬਣਾ ਦੇ। ਦੁਆ ਵੀ ਇੰਝ ਹੀ ਮੰਗੀ ਕਰੋ, ਯਾ ਅੱਲਾ ਜਿਵੇਂ ਸਾਡਾ ਪੀਰ ਸਾਨੂੰ ਚਾਹੁੰਦਾ ਹੈ ਨਾ, ਅਸੀਂ ਉਂਝ ਬਣ ਜਾਵੇ। ਪੀਰ ਯਕੀਨਨ ਇਹ ਹੀ ਚਾਹੁੰਦਾ ਹੈ ਤੁਸੀਂ ਮੁਤਕੀ ਔਰ ਪਰਹੇਜ਼ਗਾਰ ਬਣ ਜਾਓ, ਤੁਸੀਂ ਖੁਦਾ ਦੇ ਕਾਮਲ ਵਲੀ ਬਣ ਜਾਓ। ਉੱਥੇ ਬਣਦੇ ਹੀ ਵਲੀ ਨੇ, ਜਿੱਥੇ ਤੁਹਾਨੂੰ ਲਿਜਾਨੇ ਆ ਨਾ, ਇਹ ਮਰਨ ਤੋਂ ਪਿੱਛੇ ਤੁਹਾਨੂੰ ਪਤਾ ਲੱਗਣਾ, ਉੱਥੇ ਬਣਦੇ ਹੀ ਵਲੀ ਨੇ। ਅੱਲਾ ਤਬਾਰਕ ਤਾਲਾ ਨੇ ਸਾਨੂੰ ਇਹ ਮੌਕਾ ਦਿੱਤਾ ਅਤੇ ਸਾਰੇ ਦੋਸਤ ਆਪਣਾ ਆਪਣਾ ਨਾਂ ਲਿਖਾਓ। ਔਰਤਾਂ ਨੂੰ ਜਿਨ੍ਹਾਂ ਨਾਲ ਲਿਜਾਣਾ ਹੋਵੇ, ਔਰਤਾਂ ਵੀ ਸੁਣਦੀਆਂ ਪਈਆਂ ਨੇ, ਨਵੀਂ ਜੁੱਤੀ ਲੈ ਕੇ ਕੋਈ ਔਰਤ ਨਾ ਜਾਵੇ, ਵਟੀ ਜਾਂਦੀਆਂ ਨੇ, ਪਰੇਸ਼ਾਨੀ ਬਣਦੀ। ਜ਼ੇਵਰ ਪਹਿਨ ਕੇ ਕੋਈ ਔਰਤ ਨਾ ਜਾਵੇ, ਕਿਤੇ ਡਿੱਗ ਪਉਸੀ ਜਾਂ ਉੱਥੇ ਕੋਈ, ਸਾਰੇ ਬੰਦੇ ਤਾਂ ਔਰਤਾਂ ਚੰਗੀਆਂ ਤਾਂ ਨਹੀਂ ਆਈਆਂ ਹੁੰਦੀਆਂ, ਕਈ ਜੇਬ ਕੁਤਰੀਆਂ ਵੀ ਹੁੰਦੀਆਂ ਨੇ। ਉੱਥੇ ਜ਼ਿਆਦਾ ਪੈਸੇ ਕੋਲ ਨਹੀਂ ਰੱਖਣੇ, ਕੋਈ ਬਾਨ ਮੰਗੇ ਤਾਂ ਉਹਨੂੰ ਨਹੀਂ ਦਿਓ। ਕਈ ਇਸੇ ਵਾਸਤੇ ਮੰਗਦੀਆਂ ਨੇ ਬਾਨ ਕਿ ਪਤਾ ਲੱਗ ਜਾਵੇ ਇਹਦੇ ਕੋਲ ਕਿਤਨੇ ਇੱਕ ਹੈ। ਹਾਂ ਆਖੋ ਕੋਈ ਨਹੀਂ, ਸਾਡੇ ਕੋਲ ਬਾਨ ਹੈ ਹੀ ਕੌਣ। ਇਹ ਮੈਂ ਔਰਤਾਂ ਨੂੰ ਦੱਸਦਾ ਪਿਆ, ਤੁਹਾਨੂੰ ਤਾਂ ਮੁੜ ਵੀ ਦੱਸ ਲਿਸਾਂ ਜਿਹੜੇ ਬੰਦੇ ਨਾਲ ਜਾਣੇ। ਆਪਸ ਦੇ ਅੰਦਰ ਮੁਹੱਬਤ ਅਤੇ ਸਲੂਕ ਨਾਲ ਉੱਥੇ ਰਹਿਣਾ। ਅਸੀਂ ਹਾਂ ਮੇਜ਼ਬਾਨ, ਮਹਿਮਾਨ ਨਹੀਂ। ਇਹ ਪੀਰ ਸੋਹਣਾ ਸਾਈਂ ਦਾ ਇਰਸ਼ਾਦ ਹੈ। ਜਿਹੜਾ ਪੱਕਾ ਫਕੀਰ ਹੁੰਦਾ ਹੈ ਨਾ, ਉਹ ਆਪਣੇ ਪੀਰ ਦੇ ਦਰ 'ਤੇ ਮੇਜ਼ਬਾਨ ਬਣ ਕੇ ਆਉਂਦਾ ਹੈ। ਖਿਦਮਤ ਕਰਨ ਦਾ ਸ਼ੌਕ ਰੱਖਿਆ ਕਰੋ, ਖਿਦਮਤ ਕਰਾਵਣ ਦਾ ਸ਼ੌਕ ਨਾ ਰੱਖਿਆ ਕਰੋ। ਆਹ ਲੋਟਾ ਭਰ ਕੇ ਦੇਵੀਂ ਪਾਣੀ ਦਾ ਮੈਨੂੰ, ਆ ਇੰਝ ਕਰੀ, ਆ ਇੰਝ ਕਰੀ, ਇਹ ਗੌਸਲ ਆਜ਼ਮ ਦੇ ਫਕੀਰ ਨੇ ਬੇਅਦਬੀ ਨਹੀਂ? ਖਾਰੇ ਉਹਦਾ ਕੀ ਮਕਾਮ ਉਸ, ਉਹਨਾਂ ਦੀ ਇੱਜ਼ਤ ਕਰੋ,
ادب احترام کرو. ایک بندہ حاج تے جاون لگا کسی بزرگ کول گیا آندا جی من پڑ گیا بندہ اوتھے کی کرنا. آپ نے فرمایا کرنا کی ہر ایک دا ادب کریں ہر ایک دی عزت کریں اوتھوں دے کتیاں نال بھی پیار کر. وہ انہوں یاد گل بھول گئے اوتھے مسیت کتا وڑن لگا انہیں جیم انہوں پتھر مارے ان دی لاتے لگ گیا کتا چلا گیا. اے حج کر کے آیا نا اس بزرگ نے اپنی لات بننی. اے پوچھتا ہے مرید حضرت صاحب لات کی ہوا. آپ نے فرمایا توں وٹا نہ ماریا میں وہ تو جی کتا ہا. آ فرمایا سی اس درد کے کتے ہی ہوں. انج کر کے دوستو تھرانا جڑے پچھلے قافلے چامن تے وہ بھی سفر کردیا محسوس ہو گئے کہ کسے اللہ والے دن آمد علی ڈہوری نو کئی بندے جانتے ہیں کئی نہیں جانتے. دے بندی آ بڑا عالم آ پیر فضل علی قریشی رحمت اللہ علیہ لاہور آئے یہ غسل کرن لگے تو فقیر باہر کھڑے ہیں وہ ویکھدا ہے آندا ہے تھوڑے چ پیر کیڑا ہے. انہیں فقیر جانتے ہو کسی نے پتہ لگتا ہے پیر کیڑا ہے. انج پیر ہوں کوئی کسی داڑی لنڈی ہے کسی اتنے جنا کے پوندا ہے کسی یہ ماشاء اللہ این معلوم ہوں نے جی بزرگ نے. آمد علی لاہوری پوچھتا ہے فقیران کو تھوڑے بچ پیر کیڑا ہے. انہاں کہ جی ساڈے چ پیر کوئی نہیں ساڈا پیر نوندا پیا. آمد علی لاہوری آدھے نے جن کے مرید ہی ہو جائے میں وہ پیر ویکھ کے جانا. وہ باہر کھڑو رہا غسل خانے کے باہر حضور نہا کے نکلے یہ اگاں ہونے لگا تے آپ نے فرمایا میں گلا ہاں تیرے کپڑے نہ خراب ہو جائیں. اس آخر جی نہیں ہوں کپڑے خراب نہیں ہوں پانی ہے. پیر فضل علی قریشی رحمت اللہ علیہ مریداں فرماندے نے میرے بیگ وچ روٹیاں نے سکیاں ہی وہ وچوں نہ تھوڑی جی کڈ کے یا سالن چ بیوں چڈو یا پانی چ بیوں چڈو میں کھانی ہے. وہ بے نماز تے ادھا کھانا نہ کھاندے گھروں پکوا لیندے ہیں مڑو سکیاں رکیاں وہی بیں بیں کھاندے ہیں. جس لیے آخر نا بھی سالن یا پانی چ بول. آمد علی لاہوری عرض کرتے ہیں یا حضرت میرے گھر بکری ہے لیاری اگر حکم کرو تو میں وہ بکری چو کے لے آؤں. آپ نے فرمایا لے آ. انہاں اپنی بیوی نو آکھ دیتا بھی ہے بکری چو کے دے دودھ باہر کل. انہاں اگاں کسے بے نماز عورت کو چوایا جیسے آمد علی لاہوری دودھ لے گئے نا پیر فضل علی قریشی رحمت اللہ علیہ فرماتے ہیں مولانا یہ دودھ ہمارے پینے کے قابل نہیں یہ کسی بے نماز نے دوہا ہے. آمد علی لاہوری عرض کر دینا حضرت میری بیوی جو ہے وہ نماز پڑھ دی. آپ نے فرمایا بحث نہ کرو گھر سے جا کر پتہ کرو.
ਪਤਾ ਕੀਤਾ ਤਾਂ ਬੀਵੀ ਨੇ ਆਖਿਆ ਵਾਕਈ ਮੈਂ ਨਹੀਂ ਚੋਇਆ, ਮੈਂ ਇੱਕ ਔਰਤ ਨੂੰ ਆਖਿਆ ਉਸ ਚੋਇਆ। ਇੱਕ ਵਾਰੀ ਇੰਝ ਯਾਰਵੀਂ ਹੁੰਦੀ ਆਈ ਪੀਰ ਫਜ਼ਲ ਕੁਰੇਸ਼ੀ ਰਹਿਮਤ ਦਰਬਾਰ 'ਤੇ, ਮਰਦ ਇੱਕ ਪਾਸੇ ਹੁੰਦੇ ਹਨ, ਔਰਤਾਂ ਇੱਕ ਪਾਸੇ ਹੁੰਦੀਆਂ। ਇਸ ਯਾਰਵੀਂ 'ਤੇ ਤਾਂ ਕੋਈ ਇਤਰਾਜ਼ ਨਹੀਂ ਕਰਦਾ, ਅਤੇ ਜੇ ਹੁਣ ਮੰਗ ਮੰਗ ਕੇ ਅੱਧੀ ਘਰ ਰੱਖ ਲਵਣ ਅਤੇ ਅੱਧੀ ਵੀ ਯਾਰਵੀਂ ਪਕਾ ਛੱਡਣ, ਅਤੇ ਯਾਰਵੀਂ ਵਿੱਚ ਵੀ ਸ਼ਰੀਅਤ ਦੇ ਖਿਲਾਫ ਕੰਮ ਹੋਵੇ ਤਾਂ ਫਿਰ ਉਹਨੂੰ ਤਾਂ ਨਹੀਂ ਮੰਨਦੇ। ਉਹ ਹਾਂਡੀ ਚੁੱਲ੍ਹੇ 'ਤੇ ਪਈ ਹੈ, ਉਹ ਉਭਰਨ ਲੱਗ ਪਈ ਅਤੇ ਕਿਸੇ ਫਕੀਰਨੀ ਨੇ ਡੋਈ ਹਿਲਾ ਦਿੱਤੀ। ਮਾਈ ਸਾਹਿਬਾਂ ਨੂੰ ਨਹੀਂ ਪਤਾ, ਜੈਸੇ ਹਜ਼ੂਰ ਘਰ ਗਏ, ਮਾਈ ਸਾਹਿਬਾਂ ਨੇ ਖਾਣਾ ਅੱਗੇ ਰੱਖਿਆ, ਆਪਨੇ ਫਰਮਾਇਆ ਇਹ ਤਾਂ ਤੁਸੀਂ ਬੇਨਿਮਾਜ਼ ਕਾ ਪੱਕਾ ਹੋ। ਮਾਈ ਸਾਹਿਬ ਨੇ ਅਰਜ਼ ਕੀਤੀ ਹੈ ਹਜ਼ੂਰ ਮੈਂ ਪਕਾਇਆ, ਆਪਨੇ ਫਰਮਾਇਆ ਨਹੀਂ ਮੈਨੂੰ ਪਾਣੀ ਦੇ ਚੱਲ ਮੈਂ ਪਾਣੀ ਨਾ ਖਾ ਲਿਆ। ਉਹ ਫਕੀਰ ਨੇ ਸੁਣਦੀ ਪਈ ਹੈ, ਉਸ ਫਿਰ ਜਾ ਕੇ ਮਾਈ ਸਾਹਿਬ ਨੂੰ ਆਖਿਆ ਕਿ ਮੈਂ ਡੋਈ ਹਿਲਾਈ ਆਈ, ਤੁਸੀਂ ਅੰਦਰ ਚਲੇ ਗਏ ਹੋ, ਮਗਰੂ ਮੈਂ ਡੋਈ ਹਿਲਾਈ ਆਈ। ਉਸ ਔਰਤ ਨੇ ਫਿਰ ਨਮਾਜ਼ ਸ਼ੁਰੂ ਕਰ ਦਿੱਤੀ ਹੈ। ਮੇਰੇ ਪੀਰ ਨੂੰ ਪਤਾ ਲੱਗ ਗਿਆ ਵੀ ਬੇਨਮਾਜ਼ੀ, ਸਾਡੇ ਪੀਰ ਨੂੰ ਨਹੀਂ ਪਤਾ ਲੱਗਦਾ, ਇਹ ਤਾਕਤ ਹੁੰਦੀ ਹੈ ਜੇ ਸਾਡੇ ਮੂੰਹ ਦੇ ਉੱਤੇ ਗੱਲਾਂ ਕਰਨ ਨਾ, ਫਿਰ ਅਸਾਂ ਕੋਈ ਜਾਣਾ ਉਹਨਾਂ ਦੇ ਕੋਲ। ਉਹ ਮਜਜ਼ੂਬ ਗੱਲਾਂ ਦੱਸ ਛੱਡਦਾ ਅਤੇ ਕਾਮਲ ਨੂੰ ਨਹੀਂ ਪਤਾ ਹੁੰਦਾ। ਇਹਦੀ ਡਿਊਟੀ ਹੁੰਦੀ ਇਲਾਜ ਕਰਨਾ। ਇੱਥੇ ਕਿਤਨੇ ਬੰਦੇ ਬੈਠੇ ਨੇ, ਇਹਨਾਂ ਨੂੰ ਕਿਸੇ ਨੂੰ ਖੜ੍ਹਾ ਕਰਕੇ ਇਹਨਾਂ ਕੋਲ ਹਾਲਾਤ ਜ਼ਿੰਦਗੀ ਪੁੱਛੋ ਅਤੇ ਮੁੜ ਤੁਹਾਨੂੰ ਪਤਾ ਲੱਗੇਗਾ ਕਿ ਵਾਕਈ ਕਈ ਬੰਦੇ ਤੋਂ ਮੇਰੀ ਗੱਲ ਸੁਣ ਕੇ ਅਤੇ ਮਹਿਸੂਸ ਕਰਦੇ ਪਏ ਨੇ ਕਿ ਵਾਕਈ ਇਹੋ ਜਿਹੇ ਪੀਰ ਨਾ ਮਿਲਦੇ ਤਾਂ ਸਾਡਾ ਕੀ ਹਾਲ ਹੋ ਰਿਹਾ। ਦੋਸਤੋ ਤੁਹਾਨੂੰ ਮੁਬਾਰਕ ਹੈ, ਤੁਸੀਂ ਇਸ ਦਰ 'ਤੇ ਆ ਗਏ ਹੋ, ਇਹ ਮੇਰੇ ਪੀਰ ਦਾ ਦਰ ਹੈ, ਇਹਨੂੰ ਮਜ਼ਬੂਤੀ ਨਾਲ ਪਕੜੀ ਰੱਖੋ। ਬੜੇ ਹਮਲੇ ਹੁੰਦੇ ਜੇ, ਸ਼ੈਤਾਨ ਬੜੇ ਚਾਰੇ ਮਾਰਦਾ, ਕੋਸ਼ਿਸ਼ ਕਰਕੇ ਉਹਨੂੰ ਲਾਗੇ ਨਹੀਂ ਆਉਣ ਦੇਣਾ। ਜਦੋਂ ਵੀ ਦੁਆ ਮੰਗੋ, ਯਾ ਅੱਲਾ ਮੈਂ ਕਮਜ਼ੋਰ ਹਾਂ, ਮੇਰਾ ਨਫਸ ਤਾਕਤਵਰ ਹੈ, ਜਿਹੜੀ ਦੁਆ ਸ਼ੇਖ ਸਾਦੀ ਮੰਗਦੇ ਹੁੰਦੇ ਹਨ, ਯਾ ਅੱਲਾ ਜੇ ਤੂੰ ਮੇਰੀ ਮਦਦ ਨਾ ਕਰੇ, ਮੇਰਾ ਤਾਂ ਇਹਦਾ ਕੋਈ ਮੁਕਾਬਲਾ ਹੈ, ਮੈਂ ਤਾਂ ਹੋਇਆ ਚਿਉਂਟੀ ਦੀ ਤਰ੍ਹਾਂ, ਇਹ ਹੈ ਸ਼ੇਰ ਦੀ ਤਰ੍ਹਾਂ, ਕੀ ਮੁਕਾਬਲਾ ਹੈ, ਤੇਰਾ ਫਜ਼ਲ ਦਰਕਾਰ ਹੈ, ਤੂੰ ਬਚਾਵੇਂ ਤਾਂ ਮੈਂ ਬਚ ਸਕਦਾ। ਕੋਸ਼ਿਸ਼ ਕਰਕੇ ਆਪਣੇ ਪੀਰ ਦਾ ਦਾਮਨ ਮਜ਼ਬੂਤੀ ਨਾਲ ਪਕੜੀ ਰੱਖ। ਦਾ ਹੱਥ ਅਪੜਦਾ ਕੱਪੜੇ ਤੱਕ ਉਹ ਕੱਪੜਾ ਪਕੜੇ ਲੈਣ, ਦੂਸਰੇ ਇੱਕ ਦੂਜੇ ਦੇ ਕੰਧਿਆਂ 'ਤੇ ਹੱਥ ਰੱਖ ਲੈਣ। ਅਸੀਂ ਕਲਮੇ ਪੜਾਉਣ ਲੱਗੇ ਹਾਂ, ਘਰ ਔਰਤਾਂ ਵੀ ਗੌਰ ਕਰਨ, ਸਾਰੀਆਂ ਪੜ੍ਹਨ, ਜਿਨ੍ਹਾਂ ਮੁਰੀਦ ਹੋਣਾ ਔਰਤਾਂ ਜਾਂ ਬੰਦਿਆਂ, ਉਹ ਇਰਾਦਾ ਕਰ ਲਵਣ ਅਸੀਂ ਮੁਰੀਦ ਹੁੰਦੇ ਪਏ ਹਾਂ, ਜਿਨ੍ਹਾਂ ਮੁਰੀਦ ਨਹੀਂ ਹੋਣਾ ਉਹ ਇਰਾਦਾ ਬੈਤ ਤਾਂ ਨਾ ਕਰਨ, ਉਂਝ ਕਲਮੇ ਪੜ੍ਹ ਲੈਣ। ਆਊਜ਼ ਬਿੱਲਾ ਮਿਨੇ ਸ਼ੈਤਾਨ ਰਜੀਮ, ਬਿਸਮਿਲ੍ਲਾ ਰਹਿਮਾਨ ਰਹੀਮ, ਆਮਨ ਤੋ ਬਿੱਲਾ ਵ ਮਲਾਇਕਾਤਿਹਿ ਵ ਕੁਤੁਬਿਹਿ ਵ ਰੁਸੁਲਿਹਿ ਵਲ ਯੌਮਿਲ ਆਖਿਰੇ ਵਲ ਕਦਰਿ ਖੈਰਿਹਿ ਵ ਸ਼ਰ੍ਰਿਹਿ ਮਿਨ ਅੱਲਾਹ ਤਾਲਾ ਵਲ ਬਾਸੇ
بعد الموت، اشهد ان لا اله الا الله وحده لا شريك له، واشهد ان محمدا عبده ورسوله. استغفر الله تعالى ربي من كل ذنب واتوب اليه. دعا منگو اللہ تعالیٰ دین دنیا دی مشکلات آسان کرے، پریشانیاں دور فرماوے، کاروبار چ برکت ہوئے، دین دا شوق ہوئے. اللہم صلی اللہ سیدنا محمد. بے رحمت ایتھے کھبے پاسے پسڑیاں دے وچ دل ہوندا ہے، عورت ہوئے یا مرد ہوئے، کھبے پاسے انگل رکھنی نہیں. میں تو تھانوں مقام دسدا پیا، اتھے دل ہوں، اچا نہیں بولنا، دل وچ پڑھنا اللہ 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 اللہ. جس طرح پیاس لگی ہوئے تو بندہ زبان نال نہیں آتا پانی پانی پانی، لیکن خیال پانی والا. اسی طرح خیال وچ اللہ دا ذکر کرنا اللہ اللہ اللہ. تھوڑے دنوں میں اللہ دے فضل نہ چل، جیڑا بندہ آتا ہے میرا جلدی چل پائے. دو طریقے نے، ایک طریقہ تو یہ ہے کہ ذاکرین دی صحبت زیادہ کرے، دوسرا طریقہ مراقبے دا. یہ مراقبہ انج ہوتا ہے جی میں گھڑی نو چابی دے لو نا تو اٹھ پیر چلتی رہ، کسی بھی نماز میں اے مراقبہ کر لیا جائے، تسبیح نال کیتا جاوے تو زیادہ فائدہ ہے. ویسے تسبیح دے بغیر بھی ہو جاتا ہے. اے مراقبہ کرن دے نال ان دی روٹین بنا لو، انشاءاللہ تعالی قلب زندہ ہو جاوے گا، اپنے دل وچ پکا کرنا. ہن تھوڑی دیر میں تھانوں تسبیح نال مراقبہ کراؤں، تسی سارے بندے جنہاں کول کپڑا نہیں ہے ویسے اکھاں بند ضرور کرو. اندر عورتاں وی انجی کرن مراقبہ کرن لگے ہیں، تسبیح نال کراواں گے. جویں تسبیح دے کھڑکن دی آواز آوے تسی انج سمجھنا ہے کہ ساڈے دل وچ اللہ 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 ہو رہے. اپنے منہ تو کپڑا لے کے اکھاں بند کر کے اپنا خیال دل تے ہوئے، دل دا خیال اللہ تعالیٰ دی طرف ہو. اینج سمجھو نہ زمین ہے نہ آسمان ہے، ایک اللہ دی ذات موجود ہے. جس طرح تسبیح دی آواز آوے اینج سمجھو ساڈے دل وچ اللہ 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 ہو رہے. أعوذ بالله من الشيطان الرجيم، بسم الله الرحمن الرحيم، فاذكروني أذكركم واشكروا لي ولا تكفرون. آمنت باللہ صدق اللہ العلی العظیم وصدق رسول النبی الکریم ونحن علی ذلک من شاہدین وشاکرین والحمد للہ رب العالمین. اللہ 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 کرنے والے جنتوں میں جائیں گے، جو ذکر اللہ کا نہیں کرتے وہ بہت
تو پچھتائیں گے۔ اللہ اللہ کرنا راہ نجات ہے، اللہ اللہ کرنے والوں پر راز خدا کے ذات ہے۔ تاریخ اسلام دی مٹ جاندی جے سید لجپال نہ ہوندا، ناراندا دین محمد دا جے بطول دلال نہ ہوندا۔ بچیاں والے او ظلم نہیں کر دے جیڑا نال صغر دے ہویا، سید منگیا گھوٹ پانی دا، ظالم تیر دے نال پرویا۔ اللہ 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 پھر یاداں تازہ ہوئیاں، کربل دے اشعار سوار دیاں۔ پھر یاداں تازہ ہوئیاں، کربل دے اشعار سوار بھریاں نے اکھیاں، سید دے ہر حب دار دیاں۔ ظلم اندھیریاں ایسیاں چلیاں، کربل دے وچ ٹوٹیاں نے کلیاں۔ ظلم اندھیریاں ایسیاں چلیاں، کربل دے وچ ٹوٹیاں نے کلیاں۔ اے زورا دے گلزار دیاں، پھر یاداں تازہ ہویاں، کربل دے اشعار سوار دیاں۔ پھر یاداں تازہ ہویاں، کربل دے اشعار سوار دیاں۔ ظلم اندھیریاں چلیاں جئیاں، بوٹیاں بوٹیاں کیتیاں گئیاں۔ ظلم اندھیریاں چلیاں جئیاں، بوٹیاں بوٹیاں کیتیاں گئیاں۔ اے حیدر دے دلدار دیاں، پھر یاداں تازہ ہویاں، کربل دے اشعار سوار دیاں۔ پھر یاداں تازہ ہویاں، کربل دے اشعار سوار دیاں۔ کوفے دے رل مل کے لوکاں، لٹیاں شکر دوپہر جھوکاں، رل مل کے لوکاں، لٹیاں شکر دوپہر جھوکاں۔ جنت دے اثر دار دیاں، پھر یاداں تازہ ہویاں، کربل دے اشعار سوار دیاں۔ پھر یاداں تازہ ہویاں، کربل دے اشعار سوار دیاں۔ قہر کے گزرے نال اسیراں، کھولیاں
ਜਾਂ ਕਿਸੇ ਬਿਨਾ ਜ਼ੰਜੀਰਾਂ ਕਹਿਰ ਕੀ ਗੁਜ਼ਰਿਆ ਨਾਲ ਅਸੀਰਾਂ ਖੋਲੀਆਂ ਕਿਸੇ ਬਿਨਾ ਜ਼ੰਜੀਰਾਂ ਹਾਏ ਅਬਦ ਬਿਮਾਰ ਦੀਆਂ ਫਿਰ ਯਾਦਾਂ ਪਾਲਾ ਹੋਈਆਂ ਕਰਬਲ ਦੇ ਅਸ਼ਾਇਆ ਸਵਾਰ ਦੀਆਂ ਫਿਰ ਯਾਦਾਂ ਪਾਲਾ ਹੋਈਆਂ ਕਰਬਲ ਦੇ ਅਸ਼ਾਇਆ ਸਵਾਰ ਅੱਜ ਜਗ ਵਿੱਚ ਪਈਆਂ ਦੁਹਾਈਆਂ ਦੀਨ ਦੇ ਕੰਮ ਕੁਰਬਾਨੀਆਂ ਆਈਆਂ ਅੱਜ ਜਗ ਵਿੱਚ ਪਈਆਂ ਦੁਹਾਈਆਂ ਦੀਨ ਦੇ ਕੰਮ ਕੁਰਬਾਨੀਆਂ ਆਈਆਂ ਜ਼ਹਰਾ ਦੇ ਪਰਵਾਰ ਦੀਆਂ ਫਿਰ ਯਾਦਾਂ ਤਾਜ਼ਾ ਹੋਈਆਂ ਕਰਬਲ ਦੇ ਅਸ਼ਾਇਆ ਸਵਾਰ ਦੀਆਂ ਫਿਰ ਯਾਦਾਂ ਤਾਜ਼ਾ ਹੋਈਆਂ ਕਰਬਲ ਦੇ ਅਸ਼ਾਇਆ ਸਵਾਰ ਦੀਆਂ ਝੱਲੇ ਤੀਰ ਬੇਉਜ਼ਰੇ ਨੇ ਝੱਲੇ ਤੀਰ ਬੇਉਜ਼ਰੇ ਨੇ ਪਾਣੀ ਸਾਡੇ ਬੰਦ ਹੋਏ ਨੂੰ ਅੱਜ ਨੌ ਦਿਨ ਗੁਜ਼ਰੇ ਪਾਣੀ ਸਾਡੇ ਬੰਦ ਹੋਏ ਨੂੰ ਅੱਜ ਨੌ ਦਿਨ ਗੁਜ਼ਰੇ ਨੇ ਬਈ ਢਾਲੀ ਉੱਤੇ ਮੋਰ ਬੋਲਿਆ ਬਾਜ਼ੂ ਵੀ ਕਲਮ ਕੀਤੇ ਉਹ ਨਾਲੇ ਪਾਣੀ ਵੀ ਚਾ ਡੋਲਿਆ ਬਾਜ਼ੂ ਵੀ ਕਲਮ ਕੀਤੇ ਨਾਲੇ ਪਾਣੀ ਵੀ ਚਾ ਡੋਲਿਆ ਬਠ ਗਤੋ ਇਸ ਜੀਣੇ ਬਠ ਗਤੋ ਇਸ ਜੀਣੇ ਬੀਬੀਆਂ ਰੋਣ ਪਈਆਂ ਪਾਣੀ ਮਿਲਦਾ ਨਹੀਂ ਪੀਣੇ ਬੀਬੀਆਂ ਰੋਣ ਪਈਆਂ ਪਾਣੀ ਮਿਲਦਾ ਨਹੀਂ ਪੀਣੇ ਨੂੰ ਕੰਡਿਆਰਾ ਸ਼ਹਿਰੋਵੇ ਕੰਡਿਆਰਾ ਸ਼ਹਿਰੋਵੇ ਮੋੜ ਮੁਹਾਰਾ ਸਜਣਾ ਤੇਰੇ ਬੱਚਿਆਂ ਦੀ ਖੈਰ ਬੱਚਿਆਂ ਦੀ ਖੈਰ ਕੋਈ ਬਾਰੀ ਨੂੰ ਜੜ ਪੋਕੇ ਕਨੇਡਾ ਭਾਵੇਂ ਜਿਹੜਾ ਸੋਹਣਾ ਹੈ ਅਲਾਬਾਦ ਤਾਂ ਨਹੀਂ ਕਨੇਡਾ ਭਾਵੇਂ ਜਿਹੜਾ ਸੋਹਣਾ ਹੈ ਅਲਾਬਾਦ ਤਾਂ ਨਹੀਂ ਸ਼ਹਿਰ ਪਸਰੂ ਰੋਵੇ ਕੋਈ ਸ਼ਹਿਰ ਪਸਰੂ ਰੋਵੇ ਆਉਂਦੀ ਕਿਹੜੀ ਜ਼ਿੰਦਗੀ ਏ ਜਿੰਦਾ ਮੁਰਸ਼ਦ ਦੂਰ ਆਉਂਦੀ ਕਿਹੜੀ ਜ਼ਿੰਦਗੀ ਏ ਜਿੰਦਾ ਮੁਰਸ਼ਦ ਦੂਰ ਰਜ਼ਾਈਆਂ ਦੇ
ਕਮਰ ਝੁਕਾ ਦਿੰਦੇ ਬਈ ਸਦਮੇ ਜੁਦਾਈਆਂ ਦੇ ਕਮਰ ਝੁਕਾ ਦਿੰਦੇ ਆ ਸਦਮੇ ਜੁਦਾਈਆਂ ਦੇ ਜ਼ਿਕਰ ਕੁਨ ਤਾ ਤੁਰਾ ਜਾਨਸਤ ਪਾਕੀਏ ਦਿਲ ਜ਼ਿਕਰ ਰਹਿਮਾਨਸਤ ਮੋਮਨਾ ਜ਼ਿਕਰੇ ਖੁਦਾ ਬਿਸਿਆਰ ਗੋ ਤਾਬ ਯਾਬੀ ਦਰਦ ਆਲਮ ਮਾਬਰੋ ਜ਼ਿਕਰ ਹੱਕ ਪਾਕ ਅਸਤ ਚੋਂ ਪਾਕੀ ਰਸੀ ਰਖਤ ਪਰ ਬੰਦਦ ਗੁਰੂ ਆਇਦ ਪਲੇ بسم اللہ الرحمن الرحیم اللہم صلی اللہ سیدنا غفور رحیم ہے ایسے گناہ گار احمدکار صدقہ کملی والے دا صدقہ میرے سونے مرشد دا سارے فقیرانیاں پریشانیاں دور فرما بے اولادیاں نو نرینہ اولاد عطا فرما یا الہی جتنے بیمار نے صحت کاملہ عطا فرما یا الہی جڑے لا علاج ہو چکے نے تو انہوں نے شفا دے سکنا ربنا تقبل منا انک انت السمیع العلیم وصلی اللہ تعالیٰ علی خیر خلقہ محمد والہ وصحابہ اجمعین وبرحمتہ